Quando il perdersi gentile sa perdersi per aria che si peccano cantarì tu chi paria. Mano perdesse, gente, só perdesse, olhava que se pegou tão do que paria.
ਜਿਹੜੇ ਮੈਂ ਸੋਚਿਆ ਕਿ ਮੈਨੂੰ ਹੀ ਕਦਾ ਦੁੱਖ ਚ ਪੜ ਗਿਆ ਸਾਰੀ ਦੁਨੀਆਂ ਦੇ ਮੈਂ ਦੁਖੀ ਪਰ ਨਹੀਂ ਉੱਚੇ ਚੜ ਗਿਆ ਕਹਿੰਦੇ ਜਦੋਂ ਮੈਂ ਦੁਨੀਆਂ ਨੂੰ ਪੁੱਛਣ ਲੱਗਾ ਤੇ ਸਾਰੇ ਰੋਣ ਲੱਗ ਪਏ ਆਪਣੇ ਸਤਨਾਮ ਘਰ ਘਰ ਕਿਹਾ ਸਾਰੇ ਕਹਿੰਦੇ ਕੋਈ ਕਹਿੰਦਾ ਮੈਂ ਦੁਖੀ ਹਾਂ ਕੋਈ ਕਹਿੰਦਾ ਮੈਂ ਕੋਈ ਮਾਇਆ ਕਰਕੇ ਦੁਖੀ ਹੈ ਕੋਈ ਸਰੀਰ ਕਰਕੇ ਦੁਖੀ ਹੈ ਕੋਈ ਆਪਣੀ ਔਲਾਦ ਕਰਕੇ ਤਾਂ ਹੀ ਸਤਿਗੁਰੂ ਕਹਿੰਦੇ ਨਾਮ ਵੀ ਹੋਣੇ ਪੂਣੇ ਟੋਟ ਨਾ ਆਵੇ ਜਿਹਨਾਂ ਸਾਰਿਆਂ ਦੁੱਖਾਂ ਤੋਂ ਬਚਣਾ ਸਤਿਗੁਰ ਕਹਿੰਦੇ ਨਾਮ ਜਪਿਆ ਕਰ ਸਤਨਾਮ ਹਰ ਕੋ ਨਾਮ ਸਦਾ ਸੁਖ ਇਹ ਹਰੀ ਦਾ ਨਾਮ ਹੈ ਨਾ ਸਤਿਗੁਰ ਕਹਿੰਦੇ ਸੁਖ ਦਿੰਦਾ ਤੇ ਜੇ ਨਹੀਂ ਜਪਾਂਗੇ ਨਾਮ ਵੀ ਹੋਣੇ ਜੇ ਨਾਮ ਨਹੀਂ ਜਪਿਆ ਤੇ ਸਤਿਗੁਰ ਕਹਿੰਦੇ ਨੇ ਜੋ ਜਮ ਆਏ ਕੇਸ ਕੈ ਪਟਕੈ ਤੋ ਦਿਨ ਕਿਸਨਾ ਵਸਾਏਗਾ ਮਨ ਰਾਮ ਸਿਮਰ ਨਹੀਂ ਤਾਂ ਕੀ ਹੋਏਗਾ ਪਛਤਾਏਗਾ ਜਿਸ ਦਿਨ ਤੇਰਾ ਜਾਣਾ ਹੋਵੇਗਾ ਨਾ ਤੈਨੂੰ ਜਗਮੂਤਾਂ ਨੇ ਆ ਕੇ ਕੇਸਾਂ ਤੋਂ ਪਕੜ ਕੇ ਜ਼ਮੀਨ ਤੇ ਪਟਕਾ ਕੇ ਆਉਣਾ ਤੇ ਨਾ ਲੈ ਤੇ ਉਸ ਦਿਨ ਕੀ ਹੋਣਾ ਹੈ ਨਾਮ ਵੀ ਹੋਣੇ ਜਿਹਨੇ ਕਦੀ ਨਾਮ ਜਪਿਆ ਇੰਨੇ ਸ਼ਬਦ ਸੁਣਿਆ ਹੀ ਨੀ ਬਣਿਆ ਫਿਰ ਉਹਨੂੰ ਨੀਮ ਨੂੰ ਚੂਰਾ ਹੋ ਕੇ ਜਾਣਾ ਉਹਦੀ ਪੇਚੀ ਹੋਵੇਗੀ ਧਰਮ ਰਾਏ ਤੇ ਜਿਹੜੇ ਨਾਮ ਜਪ ਕੇ ਜਾਂਦੇ ਨੇ ਫਿਰ ਆਪਾਂ ਕਹਿ ਦਿੰਦੇ ਨਾ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ ਸੱਚੀ ਦਰਗਹਿ ਜਾਏ ਸੱਚਾ ਪਿੜ ਜਿਹੜੇ ਨਾਮ ਜਪ ਕੇ ਜਾਂਦੇ ਨੇ ਉਹ ਸਿੱਧੇ ਸੱਚਖੰਡ ਜਾਂਦੇ ਤੇ ਜਿਹੜੇ ਨਾਮ ਨਹੀਂ ਜਪਦੇ ਬਾਣੀ ਕਹਿੰਦੀ ਉਹਨੂੰ ਧਰਮ ਰਾਜ ਜਗਦੂਤ ਦੇ ਨਾਲ ਭੇਜ ਨਾਮ ਵੀ ਹੁਣੇ ਉਹਨੇ ਜਿਵੇਂ ਨਾ ਕੋਈ ਸ਼ਬਦ ਸੁਣਾਇਆ ਆਪਣੇ ਜਾਪਣੇ ਹਰੇ ਡਰਾ ਟੋਟ ਨਾ ਆਪਣੇ ਦੇਖਿਆ ਫਿਰ ਚਰਸ ਨੇ ਚੱਕਰਾਂ ਵਿੱਚ ਪੈ ਅੱਜ ਸ਼ਾਮ ਦਾ ਸਮਾਂ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰ ਬਾਬਾ ਟਲ ਰਾਣੀ ਇੱਕ ਗਰਾਊਂਡ ਦੇ ਵਿੱਚ ਗੇਂਦ ਤੇ ਖੂੰਡੀ ਨਾਲ ਖੇਡਦੇ ਨੇ ਜਿਹਨਾਂ ਨੂੰ ਆਪਾਂ ਅੱਜ ਕੱਲ੍ਹ ਹਾਕੀ ਕਹਿੰਦੇ ਹਾਂ ਕੁਝ ਬੱਚੇ ਖੇਡਦੇ ਨੇ ਤੇ ਉਹਨਾਂ ਦੇ ਵਿੱਚ ਉਹਨਾਂ ਦਾ ਪਿਆਰਾ ਮਿੱਤਰ ਮੋਹਨ ਵੀ ਖੇਡ ਉਮਰ ਦੀ ਗੱਲ ਕਿ ਉਮਰ ਨਾ ਘੱਟ ਸਕਦੀ ਹੈ ਨਾ ਵੱਧ ਸਕਦੀ ਹੈ ਜਿੰਨੀ ਉਮਰ ਲਿਖਾ ਕੇ ਇਸ ਮਾਤ ਲੋਕ ਵਿੱਚ ਆਏ ਹਾਂ ਭੋਗ ਕੇ ਜਾਣ ਮਰਨ ਲਿਖਾਏ ਗੁਰੂ ਹਰਗੋਬਿੰਦ ਸਾਹਿਬ ਦੇ ਸਪੁੱਤਰ ਬਾਬਾ ਟਲ ਰਾਏ ਖੇਡ ਰਹੇ ਖੂੰਡੀ ਤੇ ਗੇਂਦ ਦੇ ਨਾਲ ਖੇਡਦਿਆਂ ਖੇਡਦਿਆਂ ਸ਼ਾਮ ਰਹੇ ਮੋਹਨ ਨੇ ਹੱਥ ਜੋੜਦੇ ਬਾਬਾ ਜੀ ਦੇ ਅੱਗੇ ਬਾਬਾ ਜੀ ਜੇ ਤੁਹਾਡਾ ਹੁਕਮ ਹੋਵੇ ਤੇ ਹੁਣ ਬਹੁਤ ਹਨੇਰਾ ਹੋ ਗਿਆ ਹੈ ਮੈਂ ਤੁਹਾਡੀ ਵਾਰੀ ਕੱਢ ਦੇ ਬਾਬਾ ਜੀ ਕਹਿੰਦੇ ਨਹੀਂ ਤੂੰ ਵਾਰੀ ਲਈ ਹੈ ਤੇ ਹੁਣ ਵਾਰੀ ਦੇ ਕੇ ਵੀ ਬਾਬਾ ਜੀ ਮੈਂ ਆਪਣੇ ਮਾਤਾ ਪਿਤਾ ਦਾ ਇੱਕੋ ਇੱਕ ਪੁੱਤਰ ਮੇਰੀ ਇੱਕ ਭੈਣ ਹੈ ਤੇ ਇੱਕ ਮੈਂ ਮਾਤਾ ਪਿਤਾ ਫਿਕਰ ਕਰਦੇ ਹੋਣਗੇ ਭੈਣ ਫਿਕਰ ਕਰਦੀ ਹੋਵੇਗੀ ਘਰ ਕਿ ਵੀਰ ਅਜੇ ਆਇਆ ਕਿ ਪੁੱਤਰ ਅਜੇ ਆਇਆ ਕਿਉਂ ਨਹੀਂ ਤੇਰਾ ਮੈਂ ਵਾਰੀ ਕੱਢ ਦੇ ਸੁੱਤੇ ਸਿੱਧ ਬਾਬਾ ਜੀ ਦੇ ਮੁੱਖ ਵਿੱਚੋਂ ਨਿਕਲਿਆ ਕਿ ਮੋਹਨ ਵਾਰੀ ਦੇਣ ਵਾਲੇ ਕਈ ਆਏ ਤੇ ਕਈ ਤੂੰ ਮੇਰੀ ਵਾਰੀ ਕੋਈ ਗੱਲ ਨਹੀਂ ਤੂੰ ਚਲਾ ਦੇਣਾ ਅਗਨਾਂ ਕੀ ਵਾਪਰਿਆ ਜਦੋਂ ਮੋਹਨ ਘਰ ਪਹੁੰਚਿਆ ਮਾਂ ਨੇ ਆਵਾਜ਼ ਦਿੱਤੀ ਬੇਟਾ ਮੋਹਨ ਹਨੇਰਾ ਹੋ ਗਿਆ ਹੈ ਥੱਕ ਗਿਆ ਹੋਵੇਗਾ ਆਹ ਤੈਨੂੰ ਮੈਂ ਪ੍ਰਸ਼ਾਦਾ ਪਕਾ ਕੇ ਖਵਾਉਣਾ ਤੇ ਇਸ ਤਰ੍ਹਾਂ ਕਰ ਮੂੰਹ ਖੁੱਲ ਗਿਆ ਆਉਂਦਾ ਹੋਇਆ ਪਾਥੀਆਂ ਦੇ ਡੂਰੇ ਵਿੱਚੋਂ ਪਾਥੀਆਂ ਹਟ ਕੇ ਜਾਈ ਮੈਂ ਤੈਨੂੰ ਪ੍ਰਸ਼ਾਦਾ ਪਕਾ ਦੇ
ਪਰ ਮਾਂ ਨੂੰ ਨਹੀਂ ਸੀ ਪਤਾ ਕਿ ਪਾਥੀਆਂ ਲੈਣ ਗਿਆ ਮੁਰਗੇ ਆਉਣਾ ਹੀ।